इस बार आम आदमी पार्टी सीएम फेस के नाल इलेक्शन लड़ेगी। जल्दी ही सीएम फेस अनाउंस किया जाएगा। कैंडीडेट्स असी पिछली बार दुध के जड़े लस्सी नूं फूका मार मार पीतियां। थर्मल प्लांट बंद करके बुरी तरह प्राइवेट परचेज एग्रीमेंट किए अकाली पार्टी ने। सब तो पहला तो मूर्ख उन्होंने कोई सलाहकार मूर्ख उन्होंने मंत्री मंडल पूरा। जे करजा आया तो सब तो पहला तो पंजाब के लोगों को यह सोचना पड़ेगा। यह सिर्फ तो सिर्फ तो आए हैं क्योंकि इन दोनों पार्टियां ने अपनी शाही आराम को तो प्रैफरेंस दिती है पर लोगों ने हकों को प्रैफरेंस नहीं दिती। गल की चंगे कैंडीडेट्स आने इनू डिसाइड कौन करू? पंजाब के थोसी विधायक डिसाइड करोगे जी कोर कमेटी कि दिल्ली तो चुने जाएंगे कैंडीडेट्स? एक एम एल ए जे भावें दिल्ली का होवे तो उन्हें पंजाब भी आके एम एल ए बनना, उन्होंने कुछ नवा नहीं मिल जाना। एक सीएम दिल्ली का होवे जां सीएम पंजाब का होवे, हर बंदा चाहेगा मेरी पार्टी का विस्तार उतों की रीजनल ज्योग्राफी के बायोलॉजिकल आधार पर हो। कौन है कंवर संधु जी या छोटेपुर जी कौन? आम आदमी पार्टी के सुप्रीमो और दिल्ली के सीएम अरविंद केजरीवाल आज चंडीगढ़ आए ने। उन्होंने तीन वड्डे ऐलान किए ने, कहा जा रहा उन्होंने वालों पहली गरंटी है। साढ़े नाल मौजूद ने आम आदमी पार्टी के विधायक मानू के जी, उन्होंने गलबात करते हैं भी अज जे ऐलान किए हैं उन्हों का की असर पेगा आगामी चोणों च। अज तीन वड्डे ऐलान किए गए हैं जी बिजली उत्ते, तुम किमें देखते हो ये पत्ता जो खेडिया गया कि कामयाब होगा? देखो जी, सब तो पहला तो पत्ता नहीं लोगों की दुख की रग है। आम आदमी पार्टी आम लोगों के निकली पार्टी है, वो जानती है भी घर का बजट बिजली का बिल कि हिलाता, क्योंकि साढ़े सारे बंदे जिन्हें भी आम आदमी पार्टी के वर्कर है अहदेदार है कुछ कू छ सारे नॉन पोलीटिकल। नॉन पोलीटिकल होने का मतलब सर्विस क्लास चो आए हैं, जो उन्होंने मिडल क्लास की जिंदगी ज्यों हुई है। ईवन मैं भी बेशक घर की कमाई बंदा कमा, एक हस्बैंड घर कमा के लिया, भरा कमा के लिया, प्यो कमा के लिया, पर जी मैनेजमेंट एक लेडी ने करनी होंगी है। लेडी को जो पता लगता भी मेरी फिक्स इनकम तो हैगी 5,000, वो जो बिल आ गया मेरा 3,500-4,000 जी, हूँ उन्होंने समझ नहीं आती भी मैं अपने बच्चों की पढ़ाई भी करवानी है, वो बिजली भी जरूरी है, गर्मी के तरह तरह नहीं होया जाता, वो तो घर का सारा सिस्टम हिल जाता। कई बार तो ऐसा होंगे, तुहानू मैं एक बड़ी हैरानी वाली गल दसदी हाँ कि एक मेरी जगराऊं हल्के दे विच कुड़ी दा ब्याह, रोटी वाला दिन बाहरों बिजली वाले मीटर कट गए। इहो जे हालात भी हुंदे आ, इहो जे कई हालात कई केसिस इहो जे सामने आए हैं भी बंदा चार किन्ने साल महीनों तो लगातार बीमार पिया, उन्हूं किसी ने अंदर आके पुछा नहीं पर उहदा बाहरों बिल कट गए। ये जिहड़ियां राहतां ये लोगों नूं देणियां बहुत जरूरी है। इहनूं जे तुसीं कहोगे भी इह सियासत दा भखिया मुद्दा, इह सियासत दा भखिया मुद्दा नहीं। असी कदों तक सियासत नूं, असी कदों तक लोगों की जरूरत नूं, लोगों के दुख की रग नूं असी मुद्दा बनाते रहांगे? उहदा हल भी तो सानू कढ़ना पएगा ना। पिछली सरकार ने थर्मल प्लांट बंद किए, थर्मल प्लांट बंद करके बुरी तरह प्राइवेट परचेज एग्रीमेंट किए अकाली पार्टी ने। सब तो पहला तो मूर्ख उन्होंने कोई सलाहकार मूर्ख उन्होंने मंत्री मंडल पूरा, क्योंकि उन्होंने यह नहीं पता लगे भी सानू जिनी जरूरत असी बिजली उन्नी ही वरतनी है तो उन्नी ही असी पैसे देने हैं। गुजरात एग्रीमेंट करता उस समय भी असी जिनी वरतेंगे उन्ने बिल देवे, ये कहने भी नहीं असी तो तुम सूँ लियाओ जी असं बिल देवे, वरतीए असी ना वरतीए, इतों वीडी मूर्खता तो पंजाब के हितों के पंजाब के लोगों के टैक्स का कारण नहीं हो सकता। दूजी गल जी कैप्टन साहब ने कल कहा भी असी मुहब्बत लहरों का थर्मल प्लांट चला के देखते हैं, तुम देखो बेशकीमती साड़ी मशीनरी इन्नी देर बंद रहने के बावजूद भी कल उन्होंने बा कमाल प्रोडक्शन की। तुसी कदों तक लोगों इन चीज़ों वाल ना तोर के लोगों ने हकों वाल ना तोर के सियासत सियासत कहनी तो बहुत सौखी है। असी दिल्ली दे विच यूनिट बिजली करके फ्री दिखाती है तो पंजाब दे विच ईमानदारी नाल असी करके दिखा देंगे। देखो दिल्ली नालों पंजाब च बहुत फर्क है, पंजाब के होर भी बहुत मसले है। किसानी का मसला ले लो, सब तो बड़ा मसला हैगा पंजाब की इकोनमी नूं रिवाइव करन दा, करजा बहुत है। उहदे वास्ते आम आदमी पार्टी की की स्ट्रैटेजी हैगी है? कि आम आदमी पार्टी सिर्फ पॉपूलर मेजर ते खेडूगी? देखो जी 1984 दे विच तुसीं हिसाब किताब लाओ जरा, बजट रेवेन्यू सरप्लस साडी स्टेट उस तो बाद तो दोनों सरकारां रहीआं 3,00,000 करोड़ तो उपर का करजा। जे करजा आया तो सब तो पहला तो पंजाब के लोगों को यह सोचना पड़ेगा। ये सिर्फ तो सिर्फ तो आए हैं क्योंकि इन दोनों पार्टियां ने अपनी शाही आराम को तो प्रैफरेंस दिती है पर लोगों ने हकों को प्रैफरेंस नहीं दिती। जिथे इन्होंने वादे किए, जिथे इन्होंने लारे लाए, वो चोण मैनीफेस्टो का तो एक पलंदा बन गया। इन्होंने उत्तर काटो मैं चढ़ा की नीति अपनाई, जिस करके लोग पंजाब के तरह तरह करते कर्जे थले आ गए।
ਅੱਜ ਪੰਜਾਬ ਦੇ ਵਿੱਚ ਜਿਹੜਾ ਕਰਜ਼ਾ ਆਇਆ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਹੀ ਲੋਕਾਂ ਨੂੰ ਕਹਿੰਦੀ ਹਾਂ ਇੱਕ ਗੱਲ ਦੱਸੋ ਕੋਈ ਵੱਡੇ ਪ੍ਰੋਜੈਕਟ ਲਾਉਣ ਕਰਕੇ ਆ ਗਿਆ ਜਾਂ ਵੱਡੀਆਂ ਪ੍ਰੋਡਕਸ਼ਨਸ ਲਾਉਣ ਕਰਕੇ ਆ ਗਿਆ ਇਹ ਪੰਜਾਬ ਦੇ ਵਿੱਚ ਤਾਂ ਕਰਜ਼ਾ ਤਾਂ ਆਇਆ ਕਿਉਂਕਿ ਇਹਨਾਂ ਨੇ ਆਪਦੇ ਸ਼ਾਹੀ ਸ਼ੌਕਤ ਵਾਲੇ ਆਰਾਮ ਛੱਡੇ ਨਹੀਂ ਅਤੇ ਲੋਕਾਂ ਨੂੰ ਕੁਝ ਦਿੱਤਾ ਨਹੀਂ ਇਸ ਕਰਕੇ ਲੋਕ ਤਰ੍ਹਾਂ ਤਰ੍ਹਾਂ ਕਰਦੇ ਆ ਬਾਕੀ ਜਿਹੜੀ ਗੱਲ ਤੁਸੀਂ ਕਹੀ ਸੀ ਕਿ ਦਿੱਲੀ ਦੀ ਰਾਜਨੀਤੀ ਅਤੇ ਪੰਜਾਬ ਦੀ ਰਾਜਨੀਤੀ ਦਾ ਫਰਕ ਹੈ ਮੈਨੂੰ ਤਾਂ ਲੱਗਦਾ ਧਰਮ ਸਾਰੇ ਉੱਥੇ ਵੀ ਵੱਸਦੇ ਆ ਇੱਥੇ ਵੀ ਵੱਸਦੇ ਆ ਵਰਗ ਸਾਰੇ ਉੱਥੇ ਵੀ ਵੱਸਦੇ ਆ ਇੱਥੇ ਵੀ ਵੱਸਦੇ ਆ ਇੱਥੇ ਵੀ ਪੇਰੈਂਟਸ ਨੂੰ ਮਾਂ ਪਿਓ ਨੂੰ ਆਪਦੇ ਜਵਾਕਾਂ ਨੂੰ ਰਾਤ ਨੂੰ ਢਿੱਡ ਭਰਮੀ ਰੋਟੀ ਚਾਹੀਦੀ ਹੁੰਦੀ ਆ ਉੱਥੇ ਵੀ ਚਾਹੀਦੀ ਹੁੰਦੀ ਆ ਜਿਹੜੀ ਗੱਲ ਇਹ ਕਹਿ ਰਹੇ ਆ ਬਜਟ ਰੈਵਨਿਊ ਸਰਪਲਸ ਸਟੇਟ ਅਤੇ ਲੈਸ ਇਕਨੋਮੀ ਵਾਲੀ ਸਟੇਟ 29,000 ਤੋਂ ਕਰੋੜ ਤੋਂ 69,000 ਕਰੋੜ ਤੱਕ ਦਾ ਬਜਟ ਅਰਵਿੰਦ ਕੇਜਰੀਵਾਲ ਹੀ ਲੈ ਕੇ ਗਏ ਆ ਜੇ ਇਹਨਾਂ ਨੇ ਸਮੇਂ ਰਹਿੰਦੇ ਕੰਮ ਕੀਤਾ ਹੁੰਦਾ ਤਾਂ ਅਗਰ 60-70,000 ਦਾ ਕਰੋੜ ਦਾ ਤਾਂ ਇਹ ਕਾਂਗਰਸ ਸਰਕਾਰ ਵੇਲੇ ਚੜ੍ਹ ਗਿਆ ਅੱਜ ਜ਼ਰੂਰਤ ਹੈ ਪੰਜਾਬ ਦੇ ਲੋਕਾਂ ਨੂੰ ਇਹ ਸੋਚਣ ਦੀ ਅਤੇ ਇਹ ਦੇਖਣ ਦੀ ਵੀ ਕਿਹੜੀ ਸਰਕਾਰ ਸਾਨੂੰ ਮੈਨੀਫੈਸਟੋ 'ਤੇ ਲਾਰਾ ਲਾ ਸਕਦੀ ਹੈ ਕੈਪਟਨ ਸਾਹਿਬ ਦੇ ਬਾਰੇ ਤਾਂ ਮੈਂ ਇੱਕੋ ਹੀ ਗੱਲ ਕਹੂੰਗੀ ਜਦੋਂ ਲੋਕਾਂ ਦੇ ਸਾਹਮਣੇ ਗੁਟਕਾ ਸਾਹਿਬ ਦੀ ਸਹੁੰ ਖਾ ਕੇ ਮੁੱਕਰ ਗਿਆ ਜਿਹੜਾ ਬੰਦਾ ਗੁਰੂ ਦੇ ਸਾਹਮਣੇ ਮੁੱਕਰ ਸਕਦਾ ਆਮ ਲੋਕ ਤਾਂ ਉਹਦੇ ਵਾਸਤੇ ਕੋਈ ਖਾਸ ਵੱਡੀ ਚੀਜ਼ ਮਾਣਕੂ ਜੀ ਜਿਵੇਂ ਪਿਛਲੀ ਵਾਰ ਵੀ ਆਮ ਆਦਮੀ ਪਾਰਟੀ ਦੀ ਇੱਕ ਵੇਵ ਬਣ ਗਈ ਸੀਗੀ ਸਾਰੇ ਲੋਕਾਂ ਨੂੰ ਇਹੀ ਚਰਚਾ ਸੀ ਵੀ ਆਮ ਆਦਮੀ ਪਾਰਟੀ ਆ ਰਹੀ ਹੈ ਕੈਂਡੀਡੇਟ ਵੀ ਕਹਿ ਰਹੇ ਸੀ ਸੀਨੀਅਰ ਆਗੂ ਵੀ ਕਹਿ ਰਹੇ ਸੀ ਪਰ ਐਤਕੀ ਵੀ ਕੈਂਡੀਡੇਟਸ ਅਜੇ ਤੱਕ ਅਨਾਊਂਸ ਨਹੀਂ ਕੀਤੇ ਗਏ ਨੇ ਸੀਐਮ ਦਾ ਚਿਹਰੇ ਦਾ ਵੀ ਨਹੀਂ ਪਤਾ ਲੋਕਾਂ ਸਵਾਲ ਆ ਰਿਹਾ ਵੀ ਸੀਐਮ ਕੈਂਡੀਡੇਟ ਕੌਣ ਹੋਊਗਾ ਅਤੇ ਕੈਂਡੀਡੇਟਸ ਵੀ ਅਜੇ ਜਿਹੜੇ ਹਲਕਿਆਂ 'ਚ ਅਨਾਊਂਸ ਨਹੀਂ ਕੀਤੇ ਗਏ ਕੰਸਟੀਟੂਐਂਸੀਆਂ 'ਚ ਉਹਦੇ ਨੂੰ ਕਿਵੇਂ ਕਿਹਾ ਕਦੋਂ ਅਨਾਊਂਸਮੈਂਟ ਹੋ ਰਹੀ ਹੈ ਕੌਣ ਸੀਐਮ ਫੇਸ ਹੋਊਗਾ ਦੇਖੋ ਜੀ ਜਿਹੜੀ ਰਹੇਗੀ ਗੱਲ ਇਸ ਵਾਰ ਆਮ ਆਦਮੀ ਪਾਰਟੀ ਸੀਐਮ ਫੇਸ ਦੇ ਨਾਲ ਇਲੈਕਸ਼ਨ ਲੜੇਗੀ ਜਲਦੀ ਹੀ ਸੀਐਮ ਫੇਸ ਅਨਾਊਂਸ ਕੀਤਾ ਜਾਏਗਾ ਕੈਂਡੀਡੇਟਸ ਅਸੀਂ ਪਿਛਲੀ ਵਾਰ ਦੁੱਧ ਦੇ ਜਲੇ ਲੱਸੀ ਨੂੰ ਫੂਕਾਂ ਮਾਰ ਮਾਰ ਪੀਤੀਆਂ ਅਸੀਂ ਲੋਕਾਂ ਨੇ ਹਿੱਤਾਂ ਨਹੀਂ ਸਰਕਾਰ ਬਣਾਉਣੀ ਚਾਹੁੰਦੇ ਹਾਂ ਅਤੇ ਲੋਕਾਂ ਦੇ ਲਈ ਕੁਝ ਕਰਨਾ ਚਾਹੁੰਦੇ ਹਾਂ ਇਸ ਵਾਰ ਇਸ ਗੱਲ ਦੀ ਜ਼ਰੂਰ ਗਰੰਟੀ ਹੈ ਕਿ ਅਸੀਂ ਵਧੀਆ ਚਿਹਰੇ ਮੈਦਾਨ 'ਚ ਉਤਾਰ ਕੇ ਲੋਕ ਪੱਖੀ ਨੀਤੀਆਂ ਲਿਆ ਕੇ ਲੋਕਾਂ ਦਾ ਦਿਲ ਜਿੱਤਾਂਗੇ ਬਾਕੀ ਰਹਿ ਗਈ 17 ਦੇ ਵਿੱਚ ਗੱਲ 17 ਦੇ ਵਿੱਚ ਸਾਨੂੰ ਵਿਰੋਧੀ ਧਿਰ ਦੀ ਭੂਮਿਕਾ ਸਰਕਾਰ ਲੋਕਾਂ ਨੇ ਦਿੱਤੀ ਸੀ ਜਿਹਨੂੰ ਆਮ ਆਦਮੀ ਪਾਰਟੀ ਨੇ ਬੜੀ ਤਨਦੇਹੀ ਅਤੇ ਮਿਹਨਤ ਨਾਲ ਨਵਾਇਆ ਚਾਹੇ ਉਹ ਭੁੱਖ ਹੜਤਾਲ ਦੀ ਗੱਲ ਹੋਵੇ 200 ਜਿਹੜਾ 2,00,000 ਬੱਚਿਆਂ ਦਾ ਪੋਸਟ ਮੈਟ੍ਰਿਕ ਸਕੋਲਰਸ਼ਿਪ ਰੋਕਿਆ ਸੀ ਉੱਥੇ ਮੈਂ ਖੁਦ ਭੁੱਖ ਹੜਤਾਲ ਮਰਨ ਵਰਤ 'ਤੇ ਲੁਧਿਆਣੇ ਬੈਠੀ ਤੁਹਾਨੂੰ ਪਤਾ ਹੀ ਹੋਏਗਾ ਅਤੇ 200 ਕਰੋੜ ਰਿਲੀਜ਼ ਕਰਾਇਆ ਇਹ ਵਿਰੋਧੀ ਧਿਰ ਦੀ ਜਿੱਤੀ ਆ ਜਿਹੜੀ ਭੂਮਿਕਾ ਸਾਨੂੰ ਲੋਕ ਦਿੰਦੇ ਆ ਉਹਨੂੰ ਮਿਹਨਤ ਅਤੇ ਤਨਦੇਹੀ ਨਾਲ ਨਿਭਾਉਣਾ ਸਾਡਾ ਫਰਜ਼ ਬਣਦਾ ਕੈਂਡੀਡੇਟਸ ਦੀ ਗੱਲ ਕੀਤੀ ਸੀ ਕਿ ਚੰਗੇ ਕੈਂਡੀਡੇਟਸ ਆਉਣਗੇ ਇਹਨੂੰ ਡਿਸਾਈਡ ਕੌਣ ਕਰੂ ਪੰਜਾਬ ਦੇ ਤੁਸੀਂ ਵਿਧਾਇਕ ਡਿਸਾਈਡ ਕਰੋਗੇ ਜਿਹੜੀ ਕੋਰ ਕਮੇਟੀ ਕਿ ਦਿੱਲੀ ਤੋਂ ਚੁਣੇ ਜਾਣਗੇ ਕੈਂਡੀਡੇਟਸ ਉੱਥੋਂ ਚੁਣੇ ਜਾਊਗਾ ਸਭ ਤੋਂ ਪਹਿਲੀ ਗੱਲ ਤਾਂ ਅਰਵਿੰਦ ਕੇਜਰੀਵਾਲ ਜੀ ਇਹ ਗੱਲ ਕਹੇ ਗਏ ਆ ਬਈ ਮੁੱਖ ਮੰਤਰੀ ਪੰਜਾਬ ਹੀ ਹੋਏਗਾ ਪੰਜਾਬ ਦਾ ਚਿਹਰਾ ਹੋਏਗਾ 100% ਕੈਂਡੀਡੇਟ ਵੀ ਪੰਜਾਬ ਦੇ ਹੀ ਹੋਣਗੇ ਇਹ ਜਿਹੜੀਆਂ ਦੂਜੀਆਂ ਰਵਾਇਤੀ ਪਾਰਟੀਆਂ ਲੋਕਾਂ ਨੂੰ ਭਰਮ ਭੁਲੇਖਾ ਪਾ ਰਹੀਆਂ ਬਈ ਉਹ MLA ਬਣਨ ਆ ਰਿਹਾ ਉਹ ਫਲਾਨਾ ਉਹ ਆ ਰਿਹਾ ਫਲਾਨਾ ਉਹ ਆ ਰਿਹਾ ਇੱਕ MLA ਜੇ ਭਾਵੇਂ ਉਹ ਦਿੱਲੀ ਦਾ ਹੋਵੇ ਤਾਂ ਉਹਨੇ ਪੰਜਾਬ 'ਚ ਵੀ ਆ ਕੇ MLA ਹੀ ਬਣਨਾ ਉਹਨੂੰ ਕੁਝ ਨਵਾਂ ਨਹੀਂ ਮਿਲ ਜਾਣਾ ਇੱਕ CM ਦਿੱਲੀ ਦਾ ਹੋਵੇ ਜਾਂ CM ਪੰਜਾਬ ਦਾ ਹੋਵੇ ਹਰ ਬੰਦਾ ਚਾਹੇਗਾ ਮੇਰੀ ਪਾਰਟੀ ਦਾ ਵਿਸਤਾਰ ਉੱਥੋਂ ਦੀ ਰੀਜਨਲ ਜੋਗ੍ਰਾਫੀ ਦੇ ਬਾਇਓਲੋਜੀਕਲ ਦੇ ਆਧਾਰ 'ਤੇ ਹੋਵੇ ਅਤੇ ਉਹ ਸਾਡੇ ਨੇਤਾ ਜੀ ਪੂਰੀ ਮਿਹਨਤ ਦੇ ਨਾਲ ਕਰ ਰਹੇ ਆ ਅਸੀਂ ਕਾਫੀ ਸਾਰੇ ਹਲਕਾ ਇੰਚਾਰਜ ਉਤਾਰੇ ਆ ਉਹਨਾਂ ਨੂੰ 1 ਮਹੀਨੇ ਦਾ ਟਾਈਮ ਦਿੱਤਾ ਕੰਮ ਕਰਨ ਦਾ ਉਸ ਤੋਂ ਬਾਅਦ ਉਹ ਆਟੋਮੈਟਿਕਲੀ ਜਿਵੇਂ ਜਿਵੇਂ ਉਹਨਾਂ ਦੀ ਅਚੀਵਮੈਂਟ ਹੋਏਗੀ ਉਹ ਅੱਗੇ ਆਉਣਗੇ ਕੀ ਪਾਰਟੀ ਜਿਹੜੇ ਪਾਰਟੀ ਤੋਂ ਰੁੱਸੇ ਹੋਏ ਲੀਡਰ ਨੇ ਕਹਿ ਲਓ ਜਿਵੇਂ ਕੰਵਰ ਸੰਧੂ ਜੀ ਛੋਟੇਪੁਰ ਜੀ ਉਹਨਾਂ ਨਾਲ ਵੀ ਗੱਲਬਾਤ ਕਰ ਰਹੀ ਹੈ ਉਹਨਾਂ ਨੂੰ ਵੀ ਵਾਪਸ ਲੈ ਕੇ ਆਉਣ ਦੀ ਕੋਸ਼ਿਸ਼ ਚੱਲ ਰਹੀ ਹੈਗੀ ਉਹਨਾਂ ਨੂੰ ਵੀ ਮਨਾਉਣ ਦਾ ਯਤਨ ਕੀਤਾ ਜਾ ਰਿਹਾ ਕਿਉਂਕਿ ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਧੜੇਬੰਦੀ ਵੀ ਬਣੀ ਹੈ ਪਿਛਲੇ ਟਾਈਮ 'ਚ ਤਾਂ ਲੋਕ ਰੁੱਸ ਕੇ ਵੀ ਗਏ ਨੇ ਹੋਰ ਪਾਰਟੀਆਂ 'ਚ ਵੀ ਜਾ ਰਿਹਾ ਤੁਸੀਂ ਉਹਦੇ ਨੂੰ ਕਿਵੇਂ ਕਹਿਣਾ ਜਿਹੜੇ ਤਾਂ ਅੱਜ ਪੰਜਾਬ ਦੀ ਲੜਾਈ ਪੰਜਾਬ ਦੇ ਹਿੱਤਾਂ ਲਈ ਲੜਨੇ ਚਾਹੁੰਦੇ ਆ ਉਹਨਾਂ ਵਾਸਤੇ ਆਮ ਆਦਮੀ ਪਾਰਟੀ ਖੁੱਲ੍ਹਾ ਮੰਚ ਹੈ ਆ ਜਾਓ ਤੁਹਾਨੂੰ ਹਰ ਮਾਣ ਸਤਿਕਾਰ ਮਿਲੇਗਾ ਇੱਜ਼ਤ ਮਾਣ ਮਿਲੇਗਾ ਜਿਹੜੇ ਆਪਦੇ ਨਿੱਜੀ ਹਿੱਤਾਂ ਦੀ ਲੜਾਈ ਲੜਨਾ ਚਾਹੁੰਦੇ ਆ ਮੇਰੇ ਖਿਆਲ 'ਚ ਉਹਨਾਂ ਵਾਸਤੇ ਆਮ ਆਦਮੀ ਪਾਰਟੀ ਪਲੈਟਫਾਰਮ ਨਹੀਂ ਹੈ ਕਿਉਂਕਿ ਇੱਥੇ ਤਾਂ ਦੁੱਖ ਭੁੱਖ ਧੱਕੇ ਸਹਿ ਕੇ ਲੋਕਾਂ ਦੀ ਸੇਵਾ ਕਰਨੀ ਪੈਣੀ ਹੈ ਅਤੇ ਜਿਹੜੀ ਲੋਕਾਂ ਦੀ ਮਿਹਨਤ ਦੇ ਨਾਲ ਲੋਕਾਂ ਨੇ ਹਿੱਤ ਕੌਣ ਹੈ ਕੰਵਰ ਸੰਧੂ ਜੀ ਛੋਟੇਪੁਰ ਜੀ ਕੌਣ ਕਿਸੇ ਦਾ ਨਾਮ ਨਹੀਂ ਲਊਂਗੀ ਜਿਸ ਤਰ੍ਹਾਂ ਸਾਡੇ ਪਾਰਟੀ ਦੇ ਪਿੱਛੇ 3 ਸਾਡੇ ਸਾਥੀ ਗਏ ਆ ਪਾਰਟੀ ਦੇ ਵਿੱਚ ਉਹਨਾਂ ਨੇ ਕਿਹਾ ਕਿ ਪੰਜਾਬ ਤਾਂ ਨਹੀਂ ਬਦਲ ਸਕਦਾ ਅਸੀਂ ਆਪਣਾ ਤਾਂ ਦੇਖਣਾ ਹੀ ਆ ਉਹਨਾਂ ਨੇ ਆਪਣਾ ਦੇਖ ਲਿਆ ਮੈਂ ਕਿਸੇ ਦੀ ਗੱਲ ਨਹੀਂ ਕਰੂੰਗੀ ਕਿਸੇ ਦਾ ਨਾਮ ਨਹੀਂ ਲਊਂਗੀ ਪਰ ਮੈਂ ਸਾਰਿਆਂ ਨੂੰ ਸੱਦਾ ਇਹ ਦਊਂਗੀ ਵੀ ਜੇ ਵਾਕਈ ਤਹਿ ਦਿਲੋਂ ਤੁਸੀਂ ਪੰਜਾਬ ਬਚਾਉਣਾ ਚਾਹੁੰਦੇ ਹੋ ਤਾਂ ਆਓ ਲੜੀਏ ਇਕੱਠੇ ਹੋ ਜੀ ਅਤੇ ਮਾਣਕੂ ਜੀ ਜਿਹੜਾ ਅੱਜ ਦੇ ਐਲਾਨ ਹੈ ਇਹਨਾਂ ਮਹਿਲਾਵਾਂ ਨੂੰ ਕਿੰਨਾ ਫਰਕ ਪਊਗਾ ਮਹਿਲਾ ਵੋਟ 'ਤੇ ਕਿੰਨਾ ਫਰਕ ਪਊਗਾ ਦੇਖੋ ਜੀ ਆਪਾਂ ਸਭ ਤੋਂ ਪਹਿਲਾਂ ਗੱਲ ਹੀ ਇੱਥੋਂ ਸ਼ੁਰੂ ਕੀਤੀ ਸੀ ਕਿ ਵੱਡਾ ਬਿਜਲੀ ਦਾ ਬਿੱਲ ਇੱਕ ਔਰਤ ਦੀ ਰਾਤਾਂ ਦੀ ਨੀਂਦ ਉਡਾਉਣ ਦਾ ਇਸ ਬਿਜਲੀ ਦੇ ਘੱਟ ਬਿੱਲ ਆਉਣ ਨਾਲ ਸਭ ਤੋਂ ਵੱਡੀ ਰਾਹਤ ਇਹ ਮਹਿਲਾ ਵਰਗ ਨੂੰ ਮਿਲਣੀ ਹੈ ਕਿਉਂਕਿ
ਜਦੋਂ ਦੱਸਦੀ ਆਪਦੇ ਘਰ ਵਾਲੇ ਨੂੰ ਵੀ ਕਮਾਇਆ ਤਾਂ ਆਪਾਂ 5000 3500 ਮੈਂ ਮਿਲਦਾ ਦੇ ਆਈ 1500 ਦੇ ਵਿੱਚੋਂ ਜਵਾਕਾਂ ਦੀ ਫੀਸ ਤੇ ਕਿਤਾਬਾਂ ਕਿੱਥੋਂ ਆਉਣਗੀਆਂ ਮੈਨੂੰ ਨਹੀਂ ਪਤਾ ਲੱਗਦਾ ਜਦੋਂ ਉਹਨੂੰ ਪਤਾ ਲੱਗੇਗਾ ਵੀ ਬਿੱਲ ਦੇ ਨਾਲ ਨਾਲ ਮੈਨੂੰ ਪੜ੍ਹਾਈ ਵੀ ਫ੍ਰੀ ਹੈ ਤੇ ਸਿੱਖਿਆ ਤੇ ਸੁਰੱਖਿਆ ਤੇ ਸਿਹਤ ਵੀ ਫ੍ਰੀ ਆ ਕਿਉਂ ਨਹੀਂ ਉਹਨਾਂ ਦੀਆਂ ਉਮਰਾਂ ਵਧਣਗੀਆਂ ਸਭ ਤੋਂ ਵੱਡਾ ਫਾਇਦਾ ਜੇ ਘਰ ਦੇ ਵਿੱਚ ਸ਼ਾਂਤੀ ਤੇ ਤੰਦਰੁਸਤੀ ਹੋਏਗੀ ਤਾਂ ਮਹਿਲਾ ਦੇ ਨਾਲ ਹੋਏਗੀ ਜਿੱਥੇ ਉਹ ਆਪਣੇ ਸਿਰ ਦੇ ਸਾਈ ਨੂੰ ਪਤੀ ਨੂੰ ਜਾ ਕੇ ਕਹਿੰਦੀ ਹੈ ਵੀ ਬੇਫਿਕਰ ਹੋ ਜਾ ਹੁਣ ਸਭ ਕੁਝ ਸੈੱਟ ਆ ਤੂੰ ਕੰਮ ਕਰ ਮੈਂ ਘਰ ਸੰਭਾਲ ਰਹੀ ਜੀ ਪ੍ਰੋ ਪੰਜਾਬ ਟੀਮ ਨਾਲ ਜੁੜਨ ਵਾਸਤੇ ਬਹੁਤ ਬਹੁਤ ਮਿਹਰਬਾਨੀ ਜੀ ਇਹ ਸੀਗੇ ਆਮ ਆਦਮੀ ਪਾਰਟੀ ਵਿਧਾਇਕ ਮਾਨੂ ਕੇ ਜਿਨ੍ਹਾਂ ਨੇ ਦੱਸਿਆ ਕਿ ਜਿਹੜੇ ਅੱਜ ਅਰਵਿੰਦ ਕੇਜਰੀਵਾਲ ਨੇ 3 ਐਲਾਨ ਕੀਤੇ ਆਪਣੀ ਪਹਿਲੀ ਗਰੰਟੀ ਦਿੱਤੀ ਹੈ ਆਗਾਮੀ ਚੋਣਾਂ 'ਚ ਉਹਦਾ ਬਹੁਤ ਵੱਡਾ ਫਰਕ ਦਿਸਣ ਨੂੰ ਮਿਲੇਗਾ ਲੋਕ ਆਮ ਆਦਮੀ ਪਾਰਟੀ ਨਾਲ ਜੁੜਨਗੇ ਅਤੇ ਵੱਧ ਚੜ੍ਹ ਕੇ ਆਮ ਆਦਮੀ ਪਾਰਟੀ ਨੂੰ ਵੋਟ ਪਾਉਣਗੇ ਅਤੇ ਦੂਜੇ ਪਾਸੇ ਕਾਂਗਰਸ ਅਤੇ ਅਕਾਲੀ ਦਲ ਨੇ ਕਿਹਾ ਵੀ ਇਹ ਵੀ ਇੱਕ ਲਿਫਾਫੇਬਾਜ਼ੀ ਹੈ ਇੱਕ ਜੁਮਲਾਬਾਜ਼ੀ ਹੈ ਆਮ ਆਦਮੀ ਪਾਰਟੀ ਕਰ ਰਹੀ ਹੈ ਵੀ ਅਰਵਿੰਦ ਕੇਜਰੀਵਾਲ ਤੋਂ ਦਿੱਲੀ ਸਹੀ ਤਰੀਕੇ ਨਾਲ ਨਹੀਂ ਚੱਲਿਆ ਅਤੇ ਉਹ ਪੰਜਾਬ ਵੀ ਸਹੀ ਤਰੀਕੇ ਨਾਲ ਨਹੀਂ ਚਲਾ ਸਕਣਗੇ ਚੰਡੀਗੜ੍ਹ ਤੋਂ ਕੈਮਰਾਮੈਨ ਕਮਲਜੀਤ ਦੇ ਨਾਲ ਮੈਂ ਸ਼ੁਭਕਰਮਨ ਧਾਲੀਵਾਲ ਪ੍ਰੋ ਪੰਜਾਬ ਟੀਵੀ